जी सत श्री अकाल प्यारे दोस्तों, बहुत बहुत प्यार, बहुत बहुत सत्कार। सो प्यारे दोस्तों, अज मैं जिहड़ी कारण लाइव होई हां बहुत जरूरी आ, और उन्हां मैं तुहाडे ध्यान च लियाउणा चाहुंदी हां कि एक कनेडा तो एक गिल हरप्रीत नां दी आई डी का बंदा, जिहड़ा कि जाली आई डी हैगी आ, जाली आई डी तो मेरियां फोटो पा के गलत कमेंट्स लिख रहा हैगा। मैं उन्हें चैलेंज करती हाँ, वो जे किधरे भी जो सुनता हो प्लीज़ ये मेरी वीडियो तक पहुँचा दी जाए। मैं उन्हें चैलेंज करती हाँ कि अपनी रियल आई डी लैके किसी भी चैनल पर लाइव आ जाए, जां लाइव हो जाए कि मैं कौन हाँ। जाली आई डी ते किसी नूं धमकियां देनियां, किसी के करैक्टर ते उंगली उठाउणी बिल्कुल गलत है। बाकी मैं अपने चाहण वालियां नूं दस दवां कि थोनू किसी गलों शर्मिंदा होने की लोड़ नहीं आ। जो भी मेरी जिंदगी जो होया तो सारियां नूं पता है, तो ऐसा कुछ नहीं आ कि जे कुछ तुहानूं मूंह लुकाउणा पवे कि तुसीं मैनूं प्यार करदे हो। और विश्वास करो कि मेरे बेअंत की जिंदगी ऐसा कुछ नहीं आ कि तुहानूं मूंह लुकाउणा पवे, तुसीं प्राउड नाल मेरे दोस्त रह सकते हो, ऐसा कुछ नहीं होया। पर जिहड़ा सिंह हरप्रीत उहनूं मैं चैलेंज करदी हाँ, जे वह बंदा वाकई रीयल आ, वह अपनी जाली आई डी तो कुड़ियां बारे गलत फोटो पा रहा हैगा। तो इस बेअंत कौर बाजवा ने भी उन्होंने ललकारिया सीगा जो उन्हें कहा सीगा कि मैं तेरी ब्ल्यू फिल्म लैके आना। उदो बेअंत कौर बाजवा ने भी कहा सी भी मेरी ब्ल्यू फिल्म भी लिया तो आपकी आई डी लैके ज गुरद्वारे चाह जा सामने लाई वा। मैं गिल हरप्रीत नूं चैलेंज करती हाँ, गिल हरप्रीत की आई डी नूं चैलेंज करती हाँ भाई आपका, जे तू प्यो दा है, जे तू प्यो दा है तो आपकी असली जी आई डी है वह लैके जिथे मर्जी मिलना। बेअंत इतने रही है, मोगे च रही है, कमें तो कनेडा च भी आ जाऊ, मैनू 5 मिनट लगने वीजा लैन। पर एक गल सुन ला भाई, आपका सब तो पहला लाइव हो तो आपकी आई डी दिखा के मैं कौन हाँ, तेरी आई डी तो पता लगना कि तू कौन आ, तू कौन है वो बारे भी असी पता ला लिया कि तू कि फ्रॉड करके गया पंजाब चो। कनेडा च भी तेरे ते, टोरंटो तेरे ते FIR हुई हुई फ्रॉड दियाँ, तो तू कुड़ियां नूं हुण इह ब्लैकमेल कर रहा है, मेरिया फोटो 2-4 दिन तो पा रहा है भाई मैं तो पैसे लूँगा। मैं किसी नूं पैसे नहीं दिंदी, ना ही मैनू कोई डर आ। जे मेरा कोई पास्ट रहा तो मेरे माँ प्यो नूं, मेरे भैन भरावां नूं, मेरे समाज वालियां नूं, मेरे दोस्तों मित्रां नूं, मेरे सारे चाहण वालियां नूं पता होगा। ऐसा मेरा कोई पास्ट नहीं आ कि कोई मैनू ब्लैकमेल कर सके, मैं ऐसा कुछ भी गलत नहीं किया कि कोई मैनू ब्लैकमेल कर सके। तो जिन्हां लोगों के इह नां नाल जोड़ रहा है वह भी जल्दी तकड़े हो के इहनूं मिलणगे। अद्धे तो कनेडा च ही है, जिन्हों लोगों के एवं ना फलाने पिंड का फलाने पिंड का वो भी इन मिलने। पर मेरा एको चैलेंज आ, मेरे चैलेंज नूं गिल हरप्रीत जे तू चैलेंज मेरा स्वीकार करदा तो आपकी आई डी लैके हुणे लाइव हो, जे चाहवे तो मेरे चलते लाइव च भी मतलब हो लाइव हो तो आपकी आई डी दिखा, असली प्रूफ दिखा, तो मैं तेरा कोई भी चैलेंज स्वीकार मतलब करूँगी, तो मैं तेरे पैरों बह जूंगी। तू अपनी आई डी तो दिखा, तू कौन, तू आई डी दिखाएगा ही नहीं क्योंकि तेरे ते हजारा परचे दर्ज हुए हुए आ। मैं बोलना नहीं चाहती सी पर मैं अपने जिदा कहते मैनू हुण इदा लगा कि तू वध रहा, मैनू पता तो सीगा 2-3 दिन तो तू जो कर रहा हैगा, पर हुण तू अपनी जी हद्दां बन्ने से टप रहा सी। हद्दां बन्ने मैं किसी नूं टप्पण नहीं दिंदी, जे तू मेरे ते चिक्कड़ उछाल लेंगा ना चिक्कड़ तेरे ते पैना। मैं बहुत वधिया औरत हाँ, ये मैं जिदा कहते मैं सारे आपके भैन भरावान मेरे भी पता है, मेरे चाहण वाले भी पता है, मोगे च भी सबनों पता है कि मैं कौन हाँ और मैं किदां दी हाँ, तो मेरा पास्ट की रहा है। मेरे पास्ट बारे भी मेरे सारे भैन भरावान पता है, किसी तो लुकया होया नहीं। पर मेरा पास्ट इदा का नहीं आ कि कोई मैनू ब्लैकमेल कर जाए भई इन्ने पैसे दे दे तो असं तेरिया फोटो हटा दें। तू 1000 फोटो भी पा, पर मैं कहनी हाँ सबूत लैके आ, जे तू कहना ना फलाने ना फलाने ना फलाने का सबूत लैके आ, ठीक है ना। पर नाल आई डी लैके आई, जे प्योदा है तो आपकी रीयल आई डी लैके आ, तेरी रीयल आई डी आपकी दिखा लाइव होके जेडे तेरे संबंध में पोस्टा पाते हैं। कल एक कैलाश वीर की असी पोस्ट देखी जी तेरे हक च पाई है, फिर एक गुरप्रीत रंधावा भीर जी ने कोई चैनल वाले है उन्होंने वो बंदे नाल गल की, जे किसी कोई चाहे तो मैं तो सारिया चीज़ा लै सकता, जे कोई चाहे तो रिकॉर्डिंगा भी मैथों लै सकता, जिदे चो चाहण वाले मतलब जिन्हों तो वीडियो पवा रहा पैसे दे के 4500 या 4800 रुपया दे के आपके पक्ष में वीडियो पवा रहा। मैं किसी तो आपके पक्ष में वीडियो नहीं पवाई, हजे तक नहीं पवाई। मेरे चाहण वाले चाहते हैं बेअंत दस असी तेरे लिए वीडियो पाईए, नहीं मैं सफाई नहीं देनी। मैं जो हाँ दुनिया के सामने हाँ, जो सी मैं दुनिया के सामने हाँ, जो मैं होऊंगी वह भी मैं दुनिया के सामने होऊंगी। मैनू किस मैं किस तो डरती नहीं। सिंह हरप्रीत मैं तेन फिर तो ललकार दी हाँ, एक औरत मर्द बन के तेनू ललकार दी आ, प्यौदा है। जे तू प्यौदा है
ਤਾਂ ਆਪਦੀ ਆਈ ਡੀ ਲੈ ਕੇ ਲਾਈਵ ਹੋ, ਆਪਦੀ ਆਈ ਡੀ ਦਿਖਾ, ਤੂੰ ਅਸਲੀ 'ਚ ਕੌਣ ਆ। ਮੈਂ ਅਸਲੀ 'ਚ ਹਾਂ, ਮੈਂ ਸਾਹਮਣੇ ਖੜੀ ਹਾਂ, ਇਹੀ ਮੇਰਾ ਚਿਹਰਾ ਹੈ। ਕਦੇ ਭੁਲੇਖੇ 'ਚ ਨਾ ਪਿਆ ਜੇ, ਆਹੀ ਬੇਅੰਤ ਹੁੰਦੀ ਹੈ, ਕੋਈ ਮੇਕਅਪ ਨਹੀਂ ਕਰਦੀ, ਕੋਈ ਆਪਦੇ ਆਪ ਨੂੰ ਢੱਕਦੀ ਨਹੀਂ। ਦੂਸਰੀ ਗੱਲ, ਜਦੋਂ ਮੇਰੀਆਂ ਜੇ ਮੇਰੀਆਂ ਅਖਬਾਰਾਂ 'ਚ ਰਚਨਾਵਾਂ ਲੱਗਦੀਆਂ, ਉਹ ਵੀ ਮੇਰੀਆਂ ਇਸੇ ਨਾਮ ਨਾਲ ਹੀ ਲੱਗਦੀਆਂ, ਇਸੇ ਨੰਬਰ 9496560610, 9496560610 ਮੇਰਾ ਨੰਬਰ ਹੁੰਦਾ। ਉਹੀ ਨੰਬਰ 'ਤੇ ਮੇਰਾ ਐਡਰੈਸ ਆ, ਉਹੀ ਨੰਬਰ, ਉਹੀ ਮੇਰਾ ਚਿਹਰਾ ਇੱਥੇ ਆ। ਗੈਲ ਹਰਪ੍ਰੀਤ, ਜੇ ਪਿਓ ਦਾ ਹੈ, ਤੈਨੂੰ ਚੈਲੰਜ ਕਰਦੀ ਹੈ ਇੱਕ ਔਰਤ, ਜੇ ਪਿਓ ਦਾ ਹੈ ਤਾਂ ਆਈ ਡੀ ਦਿਖਾ ਦੇ ਲਾਈਵ ਹੋ ਕੇ, ਫਿਰ ਤੂੰ ਮੇਰੇ ਨਾਲ ਲਈ ਹਜ਼ਾਰਾਂ ਗੱਲਾਂ ਕਰ ਸਕਦਾ, ਮੇਰੇ ਕਰੈਕਟਰ 'ਤੇ ਉਂਗਲਾਂ ਚੱਕ ਸਕਦਾ, ਮੈਨੂੰ ਬਲੈਕਮੇਲ ਕਰ ਸਕਦਾ। ਪਰ ਤੂੰ ਉਹਨਾਂ ਕੁੜੀਆਂ ਨੂੰ ਬਲੈਕਮੇਲ ਕਰ ਸਕਦਾ ਜਿਹੜੀਆਂ ਵਿਚਾਰੀਆਂ ਨਿਮਾਣੀਆਂ ਤੇਰੇ ਜਾਲ 'ਚ ਫਸ ਜਾਂਦੀਆਂ। ਮੈਂ ਨਹੀਂ ਫਸਦੀ, ਮੈਂ ਤੇਰੇ ਚਿਹਰੇ ਦੇਖ ਚੁੱਕੀ ਹਾਂ ਕਿੰਨੇ ਹੈਗੇ ਆ, ਆਪਦਾ ਨਕਾਬ ਉਤਾਰ ਕੇ ਆ। ਮੈਂ ਆਪਦੀਆਂ ਦੂਜੀਆਂ ਭੈਣਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਭੈਣੋ, ਇਹ ਕਿਉਂ ਹੋ ਰਿਹਾ? ਕਿਉਂਕਿ ਮੈਂ ਬੇਅੰਤ ਕੌਰ ਬਾਜਵਾ ਬਾਰੇ ਗੱਲ ਕੀਤੀ। ਕੋਈ ਭੈਣ ਭਰਾ ਮੈਨੂੰ ਇਹ ਦੱਸ ਦਿਓ ਕਿ ਮੈਂ ਬੇਅੰਤ ਕੌਰ ਬਾਜਵਾ ਦਾ ਪੱਖ ਬਿਲਕੁਲ ਨਹੀਂ ਲਿਆ, ਮੈਂ ਕਾਨੂੰਨ 'ਤੇ ਸਿੱਟਿਆ। ਦੇਖੋ ਉਸ ਦਿਨ ਸਾਰਿਆਂ ਨੇ ਰੌਲਾ ਪਾਤਾ, ਕੁੜੀ ਰਿਪੋਰਟ ਹੋਊਗੀ, ਹੈ ਨਾ। ਮੈਂ ਉਸ ਦਿਨ ਵੀ ਮੈਂ ਇਸੇ ਗੱਲ 'ਤੇ ਸੀ ਕਿ ਕਿਸੇ ਕੁੜੀਆਂ ਦੀਆਂ ਫੋਟੋ ਨਾ ਪਾਓ, ਵੀਡੀਓ ਨਾ ਪਾਓ। ਵੀ ਇਹ ਮੈਂ ਇਹ ਨਹੀਂ ਸੀ ਕਿ ਮੈਂ ਖੜੀ ਬੇਅੰਤ ਕੌਰ ਬਾਜਵਾ ਦੇ ਹੱਕ 'ਚ ਖੜ ਗਈ ਸੀ। ਸਿਰਫ ਅਤੇ ਸਿਰਫ ਜੇ ਤੁਸੀਂ ਉਸ ਵੀਡੀਓ ਨੂੰ ਧਿਆਨ ਨਾਲ ਸੁਣੋਗੇ, ਉਹਦੇ 'ਚ ਵੀ ਇਹੀ ਸੀਗਾ ਭਾਈ, ਕਿਸੇ ਦੀਆਂ ਧੀ ਭੈਣ ਦੀ ਵੀਡੀਓ ਨਾ ਪਾਓ। ਦੇਖੋ ਤੁਹਾਡੇ ਘਰ ਧੀ ਨਹੀਂ ਹੋ ਸਕਦੀ, ਭੈਣ ਨਹੀਂ ਹੋ ਸਕਦੀ, ਪਰ ਮਾਂ ਤੁਹਾਡੇ ਘਰ ਜ਼ਰੂਰ ਹੋਊਗੀ, ਠੀਕ ਹੈ ਨਾ। ਤੁਹਾਡੇ ਘਰ ਮਾਂ ਜ਼ਰੂਰ ਹੋਊਗੀ ਕਿਉਂਕਿ ਤੁਸੀਂ ਜਨਮ ਲਿਆ। ਉਹ ਕਹਿਣਾ ਨਹੀਂ ਚਾਹੁੰਦੀ, ਬਹੁਤ ਚੰਗੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਜਿਹੜੇ ਬਹੁਤ ਹੀ ਵੈੱਲ ਐਜੂਕੇਟਡ ਹੈਗੇ ਆ, ਚੰਗੇ ਲੋਕ ਆ, ਬਹੁਤ ਵਧੀਆ ਸੰਸਥਾਵਾਂ ਨਾਲ ਜੁੜੇ ਹੋਏ ਆ, ਸਮਾਜ 'ਚ ਬਹੁਤ ਚੰਗਾ ਕਰ ਰਹੇ ਆ, ਬਹੁਤ ਸਾਰੇ ਲੋਕ ਮੇਰੇ ਨਾਲ ਇੱਦਾਂ ਦੇ ਜੁੜੇ ਹੋਏ ਆ, ਹੈ ਨਾ। ਮੈਂ ਚਾਹੁੰਦੀ ਨਹੀਂ ਕਿ ਮੈਂ ਤੋਂ ਇੱਦਾਂ ਦੀ ਕੋਈ ਗੱਲ ਕਰਾਂ, ਹੈ ਨਾ। ਪਰ ਇਹਦਾ ਮਤਲਬ ਇਹ ਨਹੀਂ ਹੋ ਗਿਆ ਕਿ ਜਿਵੇਂ ਬੇਅੰਤ ਬਾਜਵਾ ਅਤੇ ਹੋਰ ਕੁੜੀਆਂ ਬਾਰੇ ਇਹ ਕਹਿਤਾ ਕਿ ਫੋਟੋ ਨਾ ਪਾਓ, ਤੁਸੀਂ ਮੇਰੀਆਂ ਫੋਟੋ ਪਾਉਣੀਆਂ ਸ਼ੁਰੂ ਕਰਦੀਆਂ। ਮੈਂ ਇੱਦਾਂ ਦੀਆਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੀ। ਉਸ ਕੁੜੀ ਦੀ ਤੁਸੀਂ ਬਲਿਊ ਫਿਲਮ ਨਕਲੀ ਸਿਰ ਲਾ ਕੇ, ਚਿਹਰਾ ਲਾ ਕੇ ਕੀਤੀ, ਵਾਇਰਲ ਕੀਤੀ। ਰਮਨਦੀਪ ਕੌਰ ਮਰਖਾਈ ਦੀ ਇੱਕ ਬਲਿਊ ਫਿਲਮ ਤੁਸੀਂ ਬਣਾ ਦਿੰਦੇ ਹੋ, ਉਹਦਾ ਚਿਹਰਾ ਲਾ ਕੇ ਐਡਿਟ ਕਰਕੇ ਵਾਇਰਲ ਕੀਤੀ, ਫਿਰ ਤੁਹਾਨੂੰ ਕੀ ਮਿਲਿਆ ਸਭ ਨੂੰ? ਉਹ ਤੁਸੀਂ ਉਸੇ ਕੁੱਖ ਨੂੰ ਗਾਲ ਕਰਦੇ ਹੋ ਜਿੱਥੋਂ ਜੰਮੇ ਹੋ, ਸ਼ਰਮ ਕਰੋ। ਉਹ ਉਸੇ ਔਰਤ ਨੂੰ ਗਾਲ ਕਰਦੇ ਹੋ ਜਿਹਦਾ ਦੁੱਧ ਚੁੰਘ ਕੇ ਤੁਸੀਂ ਵੱਡੇ ਹੋਏ ਹੋ, ਸ਼ਰਮ ਕਰੋ। ਤੁਹਾਡੀ ਮਾਂ ਨੂੰ ਗਾਲ ਜਾਂਦੀ ਆ, ਜੈਸਾ ਦੁੱਧ ਵੈਸੀ ਬੁੱਧ। ਬੇਅੰਤ ਦਾ ਕੋਈ, ਮੈਂ ਸਾਰੇ ਆਪਦੇ ਚਾਹੁਣ ਵਾਲਿਆਂ ਨੂੰ ਵੀ ਕਹਿੰਦੀ ਹਾਂ, ਗੈਲ ਹਰਪ੍ਰੀਤ ਤੈਨੂੰ ਚੈਲੰਜ ਕਰਦੀ ਹਾਂ, ਜੇ ਪਿਓ ਦਾ ਤਾਂ 5 ਮਿੰਟ 'ਚ ਆਈ ਡੀ ਲੈ ਕੇ ਆਪਦੀ ਆਈ ਡੀ 'ਤੇ ਲਾਈਵ ਹੋ ਜਾ, ਆਪਣੀ ਆਈ ਡੀ ਲੈ ਕੇ, ਆਧਾਰ ਕਾਰਡ ਲੈ ਕੇ, ਆਪਣੇ ਪਾਸਪੋਰਟ ਲੈ ਕੇ, ਆਪਣੇ ਸਬੂਤ ਲੈ ਕੇ। ਅਤੇ ਜੇ ਮੈਂ ਮੇਰੇ ਆਹੀ ਮੇਰੇ ਨਾਮ ਆ, ਇਹੀ ਮੇਰਾ ਚਿਹਰਾ, ਹਰ ਹਮੇਸ਼ਾ ਮੈਂ ਲਾਈਵ ਹੁੰਦੀ ਹਾਂ, ਉਹੀ ਦਿੱਲੀ, ਜੋ ਦਿੱਲੀ ਜਾਂਦੀ ਉਦੋਂ ਵੀ ਇਹੀ ਬੇਅੰਤ ਹੁੰਦੀ ਆ, ਜੇ ਰੁੱਖ ਕੱਟਦੇ ਬਚਾਉਣ ਲਈ ਜਾਂਦੀ ਉਦੋਂ ਵੀ ਇਹੀ ਬੇਅੰਤ ਹੁੰਦੀ ਆ। ਫਿਰ ਤੋਂ ਹਰ ਗਿੱਲ ਹਰਪ੍ਰੀਤ ਮੈਨੂੰ, ਮੈਂ ਤੈਨੂੰ ਚੈਲੰਜ ਕਰਦੀ ਹਾਂ ਕਿ ਆਪਦੀ ਆਈ ਡੀ ਦਿਖਾ ਲਾਈਵ ਹੋ ਕੇ, ਨਾਲੇ ਉਹਨੇ ਲੋਕਾਂ ਨੂੰ ਪਤਾ ਲੱਗੇ ਜਿਹੜੇ ਤੇਰੇ ਪੱਖ 'ਚ ਬੋਲਦੇ ਆ ਕਿ ਤੂੰ ਕੌਣ ਆ, ਤੇਰਾ ਅਸਲੀ ਚਿਹਰਾ ਕੀ ਆ, ਤੇਰੇ 'ਤੇ ਖੋਸੇ ਪਾਂਡੋ 'ਚ ਕਿੰਨੇ ਫਰੋਡ ਦੇ ਕੇਸ ਹੋਏ ਆ, ਤੇਰੇ 'ਚ ਸੁਧਾਰ 'ਤੇ ਕਿੰਨੇ ਕੇਸ ਹੋਏ ਆ, ਤੂੰ ਤੇਰਾ ਚਿਹਰਾ ਨੰਗਾ ਹੋਣ ਵਾਲਾ ਹੀ ਆ। ਸਾਡਾ ਚਿਹਰਾ ਤਾਂ ਪਹਿਲਾਂ ਹੀ ਨੰਗਾ ਸੀ, ਅਸੀਂ ਸਮਾਜ ਤੋਂ ਕੁਛ ਨਹੀਂ ਲੁਕੋਇਆ ਹੋਇਆ। ਪਰ ਇਹ ਗੱਲ ਯਾਦ ਰੱਖੀ ਕਿ ਕਿਸੇ ਨੂੰ ਬਲੈਕਮੇਲ ਕਰਨ ਦੇ ਸਿੱਟੇ ਚੰਗੇ ਨਹੀਂ ਨਿਕਲਦੇ। ਬੇਅੰਤ ਕੌਰ ਅੱਜ ਵੀ ਆਪਣੇ ਸਟੈਂਡ 'ਤੇ ਆ। ਹਾਂ, ਮੈਂ ਇਸ ਗੱਲ ਦੇ ਉਦੋਂ ਵੀ ਸੀਗੀ, ਨਾਲ ਸੀਗੀ, ਕਿਸੇ ਦੀਆਂ ਧੀਆਂ ਭੈਣਾਂ ਦੀਆਂ ਫੋਟੋ ਨਾ ਪਾਓ, ਜਿੰਨਾ ਚਿਰ ਸਾਨੂੰ ਕੋਈ ਸਰਕਾਰ ਜਿਹੜੀ ਹੈਗੀ ਹੈ ਮੁਜਰਮ ਕਰਾਰ ਨਹੀਂ ਦਿੰਦੀ, ਉਹ ਬੰਦਾ ਮੁਜਰਮ ਨਹੀਂ ਹੁੰਦਾ। ਦੂਸਰੀ ਗੱਲ, ਇਹੀ ਮੈਂ ਕਹੀ ਸੀ ਵੀ ਰੌਲਾ ਨਾ ਪਾਓ, ਇੱਦਾਂ ਕੋਈ ਰਿਪੋਰਟ ਨਹੀਂ ਹੁੰਦਾ। ਉਹ ਮੇਰੀਆਂ ਗੱਲਾਂ ਜੇ ਝੂਠੀਆਂ ਤਾਂ ਮੈਨੂੰ ਦੱਸੋ, ਜਿਹੜੇ ਲੋਕ ਮੇਰੇ 'ਤੇ ਹੱਸੇ, ਜਿਹੜੇ 200 ਲੋਕਾਂ ਦਾ ਗੈਂਗ ਸੀ ਜਿਨ੍ਹਾਂ ਨੇ ਗਾਲਾਂ ਕੱਢੀਆਂ, ਮੈਨੂੰ ਕੋਈ, ਉਦੋਂ ਵੀ ਮੈਂ ਕਹਿੰਦੀ ਸੀ ਕਿ ਮੈਨੂੰ ਕੋਈ ਪਰਵਾਹ ਨਹੀਂ, ਪਰ ਸਮਾਂ ਆਉਣ 'ਤੇ ਇਲਾਜ ਜ਼ਰੂਰ ਕਰਾਂਗੀ, ਸਮੇਂ ਦੀ ਉਡੀਕ ਹੈ। ਅਤੇ ਦੂਸਰੀ ਗੱਲ ਵੀ ਇਹ ਵੀ ਮੈਂ ਕਹਿ ਦਿਆਂ, ਮੈਂ ਕਿਸੇ ਤੋਂ ਡਰਦੀ ਨਹੀਂ। ਕਈ ਲੋਕ ਕਹਿੰਦੇ ਜੀ ਡਰ ਗਈ, ਮੈਂ ਕਿਸੇ ਤੋਂ ਨਹੀਂ ਡਰਦੀ। ਅਤੇ ਮੈਂ ਫਿਰ ਤੋਂ ਮੈਂ ਮਹਿਲਾ ਕਮਿਸ਼ਨਰ ਆਪਣੀ ਚੇਅਰਪਰਸਨ ਮੈਡਮ ਮਨੀਸ਼ਾ ਗਲਾਟੀ ਨੂੰ ਵੀ ਕਰਦੀ ਹੈਗੀ ਹਾਂ ਵੀ ਅਪੀਲ ਕਰਦੀ ਹਾਂ ਕਿ ਇਹ ਜੇ ਲੋਕਾਂ ਦਾ, ਜਿਹੜੇ ਲੋਕਾਂ 'ਤੇ ਸ਼ਿਕੰਜਾ ਕੱਸੇ, ਤੁਸੀਂ ਲੋਕਾਂ ਨੇ ਗਾਲਾਂ ਕੱਢੀਆਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਹਾਥੀ ਆਪਣੀ ਚਾਲ ਚੱਲਦਾ ਜਾਂਦਾ, ਕੁੱਤੇ ਬਿੱਲੇ ਭੌਂਕਦੇ ਰਹਿੰਦੇ ਆ। ਔਰ ਮੈਨੂੰ ਪ੍ਰਾਊਡ ਆ ਮੇਰੇ ਉਹਨਾਂ ਦੋਸਤਾਂ 'ਤੇ ਜਿਨ੍ਹਾਂ ਨੇ ਮੈਨੂੰ ਮੈਸੰਜਰ 'ਤੇ, ਵਟਸਐਪ 'ਤੇ ਡੇਲੀ ਕਿਸੇ ਨੇ ਸ਼ਬਦ ਭੇਜਿਆ, ਭੈਣ ਜੀ ਇਹ ਸ਼ਬਦ ਸੁਣੋ, ਕਿਸੇ ਨੇ ਵਧੀਆ ਪੋਸਟ ਭੇਜੀ, ਭੈਣ ਜੀ ਇਹ ਪੋਸਟ ਦੇਖੋ, ਅਸੀਂ ਤੁਹਾਡੇ ਨਾਲ ਹਾਂ, ਹੈ ਨਾ। ਅਤੇ ਮੈਨੂੰ ਉਹਨਾਂ ਲੋਕਾਂ 'ਤੇ ਪ੍ਰਾਊਡ ਸੀ, ਪ੍ਰਾਊਡ ਹੈ, ਪ੍ਰਾਊਡ ਰਹੂਗਾ, ਉਹਨਾਂ ਲੋਕਾਂ ਕਰਕੇ ਅੱਜ ਮੈਂ ਪੰਜਾਬ ਲਈ ਖੜੀ ਹਾਂ। ਅਤੇ ਮੈਨੂੰ ਅਫਸੋਸ ਵੀ ਇੱਕ ਗੱਲ ਦਾ ਇਹ ਹੈਗਾ ਕਿ ਅਸੀਂ ਪੰਜਾਬ ਬਚਾਓ ਮੰਚ ਜਿਹੜਾ ਮਤਲਬ ਬਣਾਇਆ ਸੀ, ਉਹਦੇ ਲਈ ਅਸੀਂ ਇੰਨਾ ਵਰਕ ਕਰ ਰਹੇ ਸੀ, ਆ ਕੁਛ ਕੁੱਤਿਆਂ ਦੇ ਭੌਂਕਣ ਨਾਲ ਉਹਦੇ 'ਤੇ ਅਸਰ ਪਿਆ, ਨਸ਼ੇ ਜਿਹੜੇ ਕਰਦੇ ਸੀ ਮੁੰਡੇ, ਉਹਦੇ ਲਈ ਅਸੀਂ ਕੌਂਸਲਿੰਗ ਕਲਾਸਾਂ ਜਿਹੜੀਆਂ ਮੋਗੇ 'ਚ ਮੈਂ ਸ਼ੁਰੂ ਕਰਨ ਵਾਲੀ ਸੀ ਇੱਕ ਅੱਧੇ ਦਿਨ 'ਚ ਹੀ, ਇਹ 15 ਦਿਨ ਪਹਿਲਾਂ, ਇਹ ਲੋਕਾਂ ਦੇ ਭੌਂਕਣ ਨਾਲ ਉਹਦੇ 'ਤੇ ਫਰਕ ਪਿਆ।
ਤੁਹਾਡਾ ਤਾਂ ਕਿਹਾ ਕੁਛ ਨਹੀਂ ਭੌਂਕਣ ਵਾਲਿਆਂ ਦਾ, ਹੈ ਨਾ, ਬਾਕੀ ਲੋਕਾਂ ਦੇ ਕੰਮ ਖੜ ਗਏ, ਪੇਰੈਂਟਸ ਰੋਂਦਿਆਂ ਦੇ ਫੋਨ ਮੇਰੇ ਕੋਲ ਆਉਂਦੇ ਬੇਅੰਤ, ਤੁਸੀਂ ਕਿੱਦਾਂ ਕਲਾਸ ਸ਼ੁਰੂ ਕਰਨੀ ਹੈ, ਮੈਂ ਉਹਨਾਂ ਨੂੰ ਕਿਵੇਂ ਦੱਸਾਂ ਵੀ ਜਿਹੜੇ ਕੁਛ ਕੁੱਤੇ ਮੇਰਾ ਰਾਹ ਹਾਲੇ ਰੋਕੀ ਖੜ੍ਹੇ ਆ, ਪਰ ਸ਼ੇਰਨੀ ਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਤੋਂ ਕਹਿ ਦਿਆਂ ਗਿੱਲ ਹਰਪ੍ਰੀਤ, ਤੈਨੂੰ ਇੱਕ ਔਰਤ ਲਲਕਾਰ ਰਹੀ ਆ, ਆਪਣੀ ਆਈ ਡੀ ਲੈ ਕੇ ਲਾਈਵ ਹੋ, ਜੇ ਤੂੰ ਪਿਓਦਾ ਨਾ, ਮੈਨੂੰ ਤਾਂ ਤੂੰ ਬੜੀਆਂ ਆਪਣੇ ਨੇ ਗੱਲਾਂ ਕਰਦਾ ਨਾ, ਵੀ ਫਲਾਣੇ ਨਾਲ ਜੋੜ ਤਾਂ ਟੈਂਕੇ ਨਾ, ਤੂੰ ਆਪਦੀ ਆਈ ਡੀ ਲੈ ਕੇ ਸਾਹਮਣੇ ਆ ਫੇਸਬੁੱਕ 'ਤੇ, ਆਪਦਾ ਚਿਹਰਾ ਦਿਖਾ, ਐਂ ਨਕਲੀ ਆਈ ਡੀ ਬਣਾ ਕੇ ਤਾਂ ਕੋਈ ਕਿਸੇ 'ਤੇ ਵੀ ਦੂਸ਼ਣ ਲਾ ਦੂ, ਕੋਈ ਬਥੇਰਾ ਲੋਕਾਂ ਨੇ ਜਿੱਦਾਂ ਸਾਰਿਆਂ 'ਤੇ ਲਾਉਂਦੇ ਆ। ਮੈਨੂੰ ਦੁੱਖ ਇਸ ਗੱਲ ਦਾ ਵੀ ਹੈ, ਹਰਸਿਮਰਤ ਕੌਰ ਬਾਦਲ ਦੀਆਂ ਕੁੜੀਆਂ 'ਤੇ ਵੀ ਲੋਕਾਂ ਨੇ ਉਂਗਲੀ ਉਠਾਈ, ਉਹ ਕੁੜੀਆਂ ਦਾ ਕੀ ਕਸੂਰ ਸੀ ਕਿ ਤੁਹਾਡੇ ਘਰ ਧੀਆਂ ਨਹੀਂ? ਉਦੋਂ ਹਰਸਿਮਰਤ ਕੌਰ ਬਾਦਲ ਹੁਣਾਂ ਨੂੰ ਵੀ ਤਕੜਾ ਸਟੈਂਡ ਲੈਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਲਿਆ, ਇੱਥੋਂ ਹੀ ਗਲਤੀ ਸ਼ੁਰੂ ਹੋਈ ਆ। ਬਾਕੀ ਫਿਰ ਤੋਂ ਕਹਿੰਦੀ ਹਾਂ ਗਿੱਲ ਹਰਪ੍ਰੀਤ, ਨਾ ਮੈਂ ਤੈਥੋਂ ਡਰਦੀ ਹਾਂ, ਨਾ ਤੇਰੀਆਂ ਧਮਕੀਆਂ ਤੋਂ ਡਰਦੀ ਹਾਂ, ਨਾ ਤੇਰੀਆਂ ਫੋਟੋਆਂ ਤੋਂ ਡਰਦੀ ਹਾਂ, ਜਿੰਨੀਆਂ ਮਰਜ਼ੀ ਪਾ ਲਾ, ਜਾਲੀ ਆਈ ਡੀ ਬਣਾ ਕੇ ਤਾਂ ਕੋਈ ਕੁਛ ਕਹਿ ਦੇਵੇ, ਹੈ ਨਾ, ਪਰ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ, ਜੇ ਕਿਸੇ ਦੀ ਇੱਜ਼ਤ 'ਤੇ ਕੋਈ ਉਂਗਲ ਚੱਕੇ ਤਾਂ ਕੋਈ ਚੁੱਪ ਬਹਿਣ ਵਾਲਾ ਨਹੀਂ ਹੁੰਦਾ। ਜਾਂ ਤਾਂ ਇੱਥੇ ਮਿਲ ਲਾ, ਲਾਈਵ ਹੋ ਜਾ, ਅਤੇ ਜਾਂ ਫਿਰ ਕਨੇਡਾ ਵੀ, ਮੈਨੂੰ ਆਉਣ ਦੀ ਮੇਰੀ ਪੂਰੀ ਤਿਆਰੀ ਆ। ਮੈਂ ਆਪਣੇ ਪੂਰੇ ਜਿਹੜੇ ਭੈਣ ਭਰਾ ਹੈਗੇ ਆ ਕਨੇਡਾ 'ਚ, ਉਹ ਉਹਨਾਂ ਦੀ ਡਿਊਟੀ ਲਾ ਦਿੱਤੀ ਆ, ਬਈ ਕੀ ਕਰਨਾ ਉਹਨਾਂ ਨੇ, ਉਹਨਾਂ ਨੇ ਸੋਚਣਾ ਕਿ ਉਹਨਾਂ ਨੇ ਕੀ ਕਰਨਾ, ਮੈਂ ਨਹੀਂ ਉਹਦੇ ਬਾਰੇ ਸੋਚਣਾ। ਉਹ ਕਹਿੰਦੇ ਬੇਅੰਤ ਤੁਸੀਂ ਟੈਨਸ਼ਨ ਫਰੀ ਹੋ ਕੇ ਕੰਮ ਕਰੋ, ਅਸੀਂ ਸੋਚਣਾ ਅਸੀਂ ਕੀ ਕਰਨਾ। ਅਤੇ ਹੁਣ ਗੱਲ ਹਰਪ੍ਰੀਤ, ਚੂਹਾ ਬਣ ਕੇ ਖੁੱਡ 'ਚ ਜਾਂ ਤਾਂ ਬੈਠਾ ਰਹੇਗਾ, ਅਤੇ ਜਾਂ ਫਿਰ ਆਪਦੀ ਅਸਲੀ ਆਈ ਡੀ ਲੈ ਕੇ ਸ਼ੇਰ ਬਣ ਕੇ ਬਾਹਰ ਆਏਗਾ। ਅਸਲੀ ਆਈ ਡੀ ਤੂੰ ਲੈ ਕੇ ਨਹੀਂ ਆਏਗਾ, ਕਿਉਂਕਿ ਜਿਹੜੀ ਤੇਰੀ ਅਸਲੀ ਆਈ ਡੀ ਆ ਉਹਦੇ 'ਤੇ ਤੇਰੇ 'ਤੇ ਫਰੋਡ ਦੇ ਕੇਸ ਦਰਜ ਹੋਏ ਆ ਕੈਨੇਡਾ ਦੇ ਟੋਰਾਂਟੋ ਵਿੱਚ ਔਰ ਪੰਜਾਬ 'ਚ। ਕਿਹੜਾ ਮੂੰਹ ਲੈ ਕੇ ਲੋਕਾਂ ਨੂੰ ਦਿਖਾਏਗਾ? ਮੇਰੇ 'ਤੇ ਕੋਈ ਫਰੋਡ ਦਾ ਕੇਸ ਨਹੀਂ ਹੋਇਆ, ਮੇਰਾ ਕੋਈ ਐਸਾ ਪਾਸਟ ਨਹੀਂ ਕਿ ਮੇਰੇ ਚਾਹੁਣ ਵਾਲੇ ਸ਼ਰਮਿੰਦੇ ਹੋਣ। ਅਤੇ ਮੈਂ ਆਪਣੇ ਚਾਹੁਣ ਵਾਲਿਆਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਿਸੇ ਗੱਲੋਂ ਉਹ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਵੀ ਪਿਆਰ ਕਰਦੀ ਹਾਂ, ਤੁਹਾਡਾ ਸਤਿਕਾਰ ਕਰਦੀ ਹਾਂ, ਤੁਹਾਡਾ ਮਾਣ ਮੇਰੇ 'ਤੇ ਬਣਿਆ ਰਹੂਗਾ, ਭਈ ਤੁਹਾਡਾ ਇੱਕ ਮਾਣ ਜਿਹੜਾ ਤੁਸੀਂ ਮੇਰੇ 'ਤੇ ਕਰਦੇ ਹੋ ਨਾ, ਬਣਿਆ ਰਹੂਗਾ। ਬੇਅੰਤ ਦਾ ਐਸਾ ਕੋਈ ਪਾਸਟ ਨਹੀਂ ਕਿ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ। ਮੇਰੇ ਪਿਆਰੇ ਦੋਸਤੋ, ਮੈਨੂੰ ਯਕੀਨ ਆ ਕਿ ਬਹੁਤ ਸਾਰੇ ਮੇਰੇ ਦੋਸਤਾਂ ਨੂੰ ਮੇਰੀ ਸਾਰੀ ਜ਼ਿੰਦਗੀ ਇੱਕ ਖੁੱਲ੍ਹੀ ਕਿਤਾਬ ਆਂਗਾ, ਸਾਰਿਆਂ ਨੂੰ ਪਤਾ। ਬਾਕੀ ਜਿਹਨੂੰ ਨਹੀਂ ਪਤਾ ਉਹਨਾਂ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਇੱਦਾਂ ਨਾ ਸੋਚੋ ਕਿ ਪਤਾ ਨਹੀਂ ਬੇਅੰਤ, ਐਸਾ ਕੁਛ ਨਹੀਂ ਆ। ਹਾਂ, ਜਿਹਨਾਂ ਲੋਕਾਂ ਦੇ ਨਾਂ ਲੈ ਰਿਹਾ ਉਹ ਮੁੰਡੇ ਖੁਦ ਵੀ ਇਹ 'ਤੇ ਕਾਰਵਾਈ ਕਰਨ ਲਈ ਇਹਨੂੰ ਲੱਭ ਰਹੇ ਆ, ਅਤੇ ਇਹ ਹੁਣ ਆਪਦੀ ਜਾਨ ਬਚਾ ਕੇ ਇਹਨੇ ਜਾਣਾ ਕਿੱਥੇ ਆ, ਇਹ ਦੇਖ ਲਓ। ਜਾਂ ਤਾਂ ਹੁਣ ਕੈਨੇਡਾ ਸਰਕਾਰ ਨੂੰ ਕਹੂਗਾ ਕਿ ਮੇਰੀ ਜਾਨ ਨੂੰ ਖਤਰਾ ਹੈ, ਅਤੇ ਇਹਦੇ 'ਤੇ ਮਤਲਬ ਆਪਦੀ ਕਰੂਗਾ ਵੀ ਮੈਂ ਪੱਕਾ ਹੋ ਜਾ, ਪੱਕਾ ਪੁੱਕਾ ਤਾਂ ਚੱਲ ਜੋ ਵੀ ਹੈ, ਇੱਕ ਤੀੜ ਨੇ ਇੰਨੇ ਲੋਕਾਂ ਤੋਂ ਔਰਤਾਂ ਨੂੰ ਠੱਗਿਆ, ਪੈਸੇ ਲਏ, ਫਰੋਡ ਦੇ ਕੇਸ ਆ। ਅਤੇ ਮੈਂ 5 ਮਿੰਟ 'ਚ ਇਸੇ ਹੀ ਜਦੋਂ ਆਪਣਾ ਇਹ ਲਾਈਵ ਮੈਂ ਖਤਮ ਕਰਨ ਵਾਲੀ ਹਾਂ, ਤਾਂ ਇਹਦੇ ਮਤਲਬ ਕਮੈਂਟਸ ਵਿੱਚ ਹੀ ਮੈਂ ਉਹ ਫੋਟੋ ਪਾਉਣੀ ਆ, ਉਹ FIR ਦੀਆਂ ਦਰਖਾਸਤਾਂ ਵੀ ਪਾਉਣੀਆਂ ਜਿਹੜੀਆਂ ਇਹਦੇ 'ਤੇ ਹੋਈਆਂ। ਤਾਂ ਮੈਂ ਉਹਨਾਂ ਕੁੜੀਆਂ ਮੁੰਡਿਆਂ ਨੂੰ ਵੀ ਸੁਚੇਤ ਕਰਨਾ ਚਾਹੁੰਦੀ ਹਾਂ ਜਿਹਦੇ 2-2 ਮਿੰਟ ਦੀਆਂ ਲਾਈਵ ਬਣਾ ਕੇ ਇਹਦੇ ਪੱਖ 'ਚ ਪਾ ਰਹੇ ਆ ਪੈਸੇ ਲੈ ਕੇ, ਕਿ ਇੱਕ ਬੰਦੇ ਨੇ ਤਾਂ ਮੰਨਿਆ ਹੈ ਨਾ ਭਈ ਮੈਂ 4 4500 4800 ਰੁਪਈਆ ਸਾਨੂੰ ਇਹਨੇ ਦਿੱਤਾ ਸੀ ਬੋਲਣ ਦਾ। ਅਤੇ ਇਸ ਕਰਕੇ ਪਿਆਰੇ ਦੋਸਤੋ, ਆਪਾਂ ਇੱਦਾਂ ਦੇ ਗਲਤ ਅਨਸਰਾਂ ਨੂੰ ਸਪੋਰਟ ਨਾ ਕਰੀਏ। ਜਦੋਂ ਤੁਸੀਂ ਲਾਈਕ ਕਮੈਂਟ ਕਰਦੇ ਹੋ ਇਹਨਾਂ ਲੋਕਾਂ ਨੂੰ ਸਪੋਰਟ ਆਉਂਦੀ ਆ। ਹਾਂ, ਤੁਸੀਂ ਕਹਿ ਸਕਦੇ ਆ ਜਦੋਂ ਕੋਈ ਗਲਤ ਆਈ ਡੀ 'ਤੇ ਕੋਈ ਗਲਤ ਫੋਟੋ ਕਿਸੇ ਕੁੜੀ ਦੀ ਜਾਂ ਵੀਡੀਓ ਵਾਇਰਲ ਕਰਦਾ ਹੈ, ਉਹਨੂੰ ਇੱਕ ਵਾਰੀ ਕਹੋ ਬਾਈ ਲਾਈਵ ਹੋ, ਅਸੀਂ ਤੇਰਾ ਚਿਹਰਾ ਦੇਖਣਾ, ਆਪਦੀ ਆਈ ਡੀ ਦਿਖਾ, ਤੂੰ ਕੌਣ ਆ। ਮੈਂ ਕਿਸੇ ਬਾਰੇ ਗੱਲ ਕਰ ਸਕਦੀ ਹਾਂ ਕਿਉਂਕਿ ਮੈਂ ਖੁਦ ਤੁਹਾਡੇ ਸਾਹਮਣੇ ਖੜੀ ਹਾਂ। ਜੇ ਮੇਰਾ ਉਹ ਚਿਹਰਾ ਹੀ ਨਹੀਂ, ਮੈਂ ਗਿੱਲ ਹਰਪ੍ਰੀਤ ਹੈ ਹੀ ਨਹੀਂ, ਮੈਂ ਉਹ ਬੰਦਾ ਹੀ ਨਹੀਂ ਜਿਹੜਾ ਮੈਂ ਮਤਲਬ ਬੋਲ ਰਿਹਾ ਹੈਗਾ, ਤਾਂ ਅਸੀਂ ਕਿਸੇ 'ਤੇ ਕਿਵੇਂ ਦੂਸ਼ਣ ਲਾ ਸਕਦੇ ਹਾਂ? ਹਾਂ, ਮੈਨੂੰ ਸਭ ਦਾ ਚੈਲੇਂਜ ਸਵੀਕਾਰ ਆ ਜੇ ਮਤਲਬ ਆਪਦੀ ਅਸਲੀ ਆਈ ਡੀ ਲੈ ਕੇ ਆਵੇ, ਅਤੇ ਜੇ ਪਿਓਦਾ ਤਾਂ 5 ਮਿੰਟ ਵਿੱਚ ਲਾਈਵ ਹੋ ਅਤੇ ਆਪਦੀ ਆਈ ਡੀ ਦਿਖਾ, ਆਈ ਡੀ ਦਿਖਾ, ਪਾਸਪੋਰਟ ਦਿਖਾ, ਆਪਦਾ ਚਿਹਰਾ ਦਿਖਾ, ਤੂੰ ਕੌਣ ਆ, ਤੇਰਾ ਚਿਹਰਾ ਕਿਹੜਾ ਹੈ, ਉਹ ਚਿਹਰਾ ਜਿਹਦੇ 'ਤੇ ਟੋਰਾਂਟੋ ਵਿੱਚ ਵੀ ਕੇਸ ਹੋਏ ਆ ਫਰੋਡ ਦੇ ਔਰ ਪੰਜਾਬ 'ਚ ਵੀ ਹੋਏ ਵੇ ਆ। ਅਤੇ ਹੁਣ ਮੈਂ ਚੁੱਪ ਤਾਂ ਸੀ ਵੀ ਮੈਨੂੰ ਭਾਵੇਂ ਕੋਈ ਕਿੰਨਾ ਹੀ ਮਤਲਬ ਬੁਰਾ ਹੋਵੇ, ਮੈਂ ਨਹੀਂ ਚਾਹੁੰਦੀ ਹੁੰਦੀ ਕਿ ਉਹਦੇ ਬਾਰੇ ਅਸੀਂ ਦੁਨੀਆ ਨੂੰ 'ਚ ਉਹਦੀ ਬੇਇੱਜ਼ਤੀ ਕਰੀਏ, ਕਿਉਂਕਿ ਗਲਤੀ ਕਿਸ ਤੋਂ ਵੀ ਹੁੰਦੀ ਆ, ਪਰ ਤੇਰੀ ਉਹ ਗਲਤੀ ਜਿਹੜੀ ਤੂੰ ਪਹਿਲਾਂ ਫਰੋਡ ਕੀਤੇ, ਤੇਰੀ ਉਹ ਗਲਤੀ ਮਾਫ਼ ਕੀਤੀ ਜਾ ਸਕਦੀ ਸੀ। ਗਿੱਲ ਹਰਪ੍ਰੀਤ, ਤੇਰੀ ਉਹ ਗਲਤੀ ਮਾਫ਼ ਕੀਤੀ ਜਾ ਸਕਦੀ ਸੀ ਜਿਹੜੀ ਤੂੰ ਲੋਕਾਂ ਨੂੰ ਫਰੋਡ ਕੀਤੇ ਔਰ ਲੋਕਾਂ ਨੇ ਤੁਹਾਡੇ 'ਤੇ FIR ਕਰਵਾਈਆਂ। ਖੋਸਾ ਪਾਂਡੋ 'ਚ ਸੁਧਾਰ ਦਾ ਤੂੰ ਹੈਗਾ। ਹੁਣ ਗੱਲ ਇਹ ਹੈ ਭਈ ਜਿਹੜੀ ਤੂੰ ਗਲਤੀ ਹੁਣ ਕਰ ਰਿਹਾ ਕੁੜੀਆਂ ਨੂੰ, ਤੂੰ ਫਿਰ ਵੀ ਨਹੀਂ ਸਮਝਿਆ, ਮੇਰੀਆਂ 5-4 ਫੋਟੋ ਪਾਤੀਆਂ, ਉਹ ਮੈਨੂੰ ਕੋਈ ਫਰਕ ਨਹੀਂ ਪੈਂਦਾ। ਬੇਅੰਤ ਸ਼ੇਰਨੀ ਸੀ, ਸ਼ੇਰਨੀ ਰਹੂਗੀ ਅਤੇ ਸ਼ੇਰਨੀ ਹੀ ਸੀ, ਐਵੇਂ ਕੁੱਤਿਆਂ ਦੇ ਭੌਂਕਣ ਨਾਲ। ਅਤੇ ਬਾਕੀ ਇਹ ਗੱਲ ਸੋਚ ਲਈ ਵੀ ਜੇ ਤੂੰ ਕਵੇਂ ਮੈਂ ਤੇਰੇ ਪੈਰਾਂ ਹੇਠਾਂ ਆ ਜੂੰਗੀ, ਤੇਰੀਆਂ ਗੱਲਾਂ 'ਚ ਆ ਜੂੰਗੀ, ਤੂੰ ਮੈਨੂੰ ਬਲੈਕਮੇਲ ਕਰ ਲਏਗਾ, ਭੁੱਲ ਜਾ, ਸ਼ੇਰ ਘਾਹ ਨਹੀਂ ਖਾਂਦਾ, ਮਰ ਨੂੰ ਮਰ ਜੂਗਾ। ਅਤੇ ਦੂਸਰੀ ਗੱਲ, ਤੂੰ ਤਾਂ ਕੁੱਤੇ ਤੋਂ ਵੀ ਭੈੜਾ ਨਿਕਲਿਆ, ਕਹਿੰਦੇ ਵੀ ਕੁੱਤਾ ਕੁੱਤੇ ਦਾ ਮਾਸ ਨਹੀਂ ਖਾਂਦਾ, ਅਤੇ ਤੂੰ ਤਾਂ ਬੰਦੇ ਨੂੰ ਵੀ ਵੱਢਣ ਲੱਗ ਪਿਆ।
ਆਪਦੀ ਜਾਤ ਨੂੰ ਹੀ ਵੱਢਣ ਲੱਗ ਪਿਆ। ਅਤੇ ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਸਾਰੇ ਭੈਣ ਭਰਾਵਾਂ ਨੂੰ, ਹੋ ਸਕਦਾ ਤੁਸੀਂ ਮੇਰੇ ਨਾਲ ਉਲਟ ਹੋਵੋ, ਤੁਹਾਡੇ ਮੇਰੇ ਨਾਲ ਵਿਚਾਰ ਨਾ ਰਲਦੇ ਹੋਣ, ਪਰ ਜੋ ਤੁਸੀਂ ਗਿੱਲ ਹਰਪ੍ਰੀਤ ਦੀ ਆਈ ਡੀ 'ਤੇ ਜਾ ਕੇ ਦੇਖੋਗੇ ਬਹੁਤ ਸਾਰੀਆਂ ਕੁੜੀਆਂ ਦੀਆਂ ਫੋਟੋ ਇਹਨੇ ਪਾਈਆਂ, ਅਤੇ ਫਿਰ ਡਿਲੀਟ ਵੀ ਕਰ ਦਿੰਦਾ 2 ਕੁ ਦਿਨ ਬਾਅਦ, ਫਿਰ ਡਿਲੀਟ ਕਰ ਦਿੰਦਾ ਹੈ ਨਾ। ਪਾ ਸਾਰੇ ਜਿਹੜੇ ਵੀ ਲੋਕ ਇਹਦੇ ਨੇੜੇ ਤੇੜੇ ਜਾਂ ਇਹਦੇ ਜਾਣ ਪਛਾਣ ਵਾਲੇ, ਇਹਨੂੰ ਬਸ ਇੱਕੋ ਹੀ ਸਵਾਲ ਕਰੋ, ਬਾਈ ਲਾਈਵ ਹੋ ਅਸੀਂ ਤੈਨੂੰ ਦੇਖਣਾ ਬਸ। ਅਤੇ ਜਦੋਂ ਇਹਦਾ ਚਿਹਰਾ ਸਾਹਮਣੇ ਆਊਗਾ, ਇਹਦਾ ਚਿਹਰਾ ਬਹੁਤ ਖਾਸ ਕਰਕੇ ਔਰਤਾਂ ਨਾਲ ਇਹਨੇ ਫਰੋਡ ਕੀਤੇ ਹੋਏ ਆ। ਅਤੇ ਗਿੱਲ ਹਰਪ੍ਰੀਤ, ਲਾਸਟ ਮੇਰੀ ਇਹ ਹੈਗੀ 2 ਮਿੰਟ ਦੀ ਮੈਂ ਕੱਟਣ ਲੱਗੀ ਹੈਗੀ ਹਾਂ, ਇਹ ਮੇਰੀ ਲਾਸਟ ਵੀਡੀਓ ਆ, ਮੇਰਾ ਤੈਨੂੰ ਚੈਲੇਂਜ ਆ, ਜਿੱਥੇ ਮਰਜ਼ੀ ਆ ਜਾ ਪੁੱਤ, ਆਈ ਡੀ ਲੈ ਕੇ ਆਪਦੀ ਅਸਲੀ, ਬੇਅੰਤਾ ਡਰਨ ਵਾਲੀ ਨਹੀਂ, ਪੰਜਾਬ ਨਾਲ ਖੜੀ ਸੀ, ਪੰਜਾਬ ਨਾਲ ਖੜੀ ਆ, ਮੈਨੂੰ ਪਤਾ ਹੈ ਮੇਰੇ ਦੁਸ਼ਮਣ ਬਹੁਤ ਹੋ ਸਕਦੇ ਆ, ਜਿਨ੍ਹਾਂ ਰੁੱਖਾਂ ਨੂੰ ਬਚਾਇਆ ਮੈਂ ਹੈ ਨਾ, ਜਿਨ੍ਹਾਂ ਨੇ ਹੁਣ ਰੁੱਖਾਂ ਦੇ ਠੇਕੇ ਲਏ ਸੀ, ਉਹ ਕਿਤੇ ਮੈਨੂੰ ਖੰਡ ਨਹੀਂ ਪਾਉਣਗੇ, ਉਹ ਮੇਰੇ ਉਲਟ ਹੋਣਗੇ। ਹੁਣ ਵੀ ਲੁਧਿਆਣੇ ਜ਼ਿਲ੍ਹੇ 'ਚ ਰੁੱਖ ਵੱਢੇ ਜਾ ਰਹੇ ਆ 150 ਰੁੱਖ, ਹੈ ਨਾ, ਉਹਦੇ ਲਈ ਵੀ ਅਸੀਂ ਪੰਜਾਬ ਬਚਾਓ ਮੰਚ ਅਤੇ ਹੋਰ ਭੈਣ ਭਰਾ ਵੀ ਅਸੀਂ ਹਿੰਮਤ ਕਰ ਰਹੇ ਹਾਂ ਕਿ ਉਹਨਾਂ ਨੂੰ ਬਚਾਇਆ ਜਾਵੇ, ਉਹ ਸਰਪੰਚ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਮੈਂ ਇਸ ਲਾਈਵ ਜ਼ਰੀਏ ਵੀ ਸਰਪੰਚ ਸਾਹਿਬ ਜਿਹੜੇ ਲੁਧਿਆਣੇ ਦੇ ਹੈਗੇ ਉਹਨਾਂ ਨੂੰ ਬੇਨਤੀ ਕਰਦੀ ਹਾਂ ਵੀ ਇਹ ਦਰੱਖਤਾਂ ਨੂੰ ਜਿਹੜਾ ਹੈਗਾ ਨਾ ਕੱਟਿਆ ਜਾਵੇ, ਅਤੇ ਅਸੀਂ ਉੱਥੇ ਵੀ ਸਾਡੀ ਅੱਜ ਟੀਮ ਜਾਂ ਕੱਲ੍ਹ ਨੂੰ ਜਾਊਗੀ, ਅਤੇ ਸਾਰਿਆਂ ਨੂੰ ਬੇਨਤੀ ਕਰਦੀ ਕਿ ਜਿਹੜੇ ਲੁਧਿਆਣੇ 'ਚ ਰੁੱਖ ਕੱਟੇ ਜਾ ਰਹੇ ਉਹਦੀ ਮੈਂ ਕਮੈਂਟ ਵਿੱਚ ਪੋਸਟ ਪਾਉਣੀ ਆ, ਉਹ ਵੀ ਤੁਸੀਂ ਉੱਥੇ ਜਾ ਕੇ ਰੁੱਖਾਂ ਨੂੰ ਬਚਾਓ। ਅਤੇ ਬਾਕੀ ਜਿਨ੍ਹਾਂ ਮੁੱਦਿਆਂ 'ਤੇ ਮੈਂ ਬੋਲੀ ਹੈ ਨਾ, ਅਤੇ ਉਹ ਲੋਕ ਮੈਨੂੰ ਪਤਾ ਮੇਰੇ ਮਤਲਬ ਉਹਨਾਂ ਨੇ ਦੁਸ਼ਮਣੀ ਤਾਂ ਕੱਢਣੀ ਆ ਕਿਸ ਤਰੀਕੇ ਨਾਲ, ਅਤੇ ਸੋ ਫਿਰ ਵੀ ਮੈਂ ਤੁਹਾਨੂੰ ਇਹ ਗੱਲ ਜਿਹੜੀ ਆ ਗਿੱਲ ਹਰਪ੍ਰੀਤ ਫਿਰ ਕਹਿ ਦਿਆਂ, ਹੁਣ ਤੂੰ ਇੱਦਾਂ ਨਾ ਸੋਚੀ, ਮੈਂ ਵੀ ਔਰਤ ਹਾਂ, ਔਰਤ ਇੱਕ ਦੇਵੀ ਵੀ ਔਰ ਚੰਡੀ ਵੀ ਆ, ਅਤੇ ਤੂੰ ਜਿੱਥੇ ਮੈਨੂੰ ਜਿਹੜੇ ਰੀਅਲ ਆਈ ਡੀ ਵਾਲੇ ਮੇਰੇ ਲਈ ਕੁਛ ਬੋਲਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਰੀਅਲ ਆਈ ਡੀ ਵਾਲੇ ਜਦੋਂ ਬੋਲਣਗੇ ਉਹਨਾਂ ਦੇ ਘਰ ਵੀ ਧੀਆਂ ਭੈਣਾਂ ਪਤਾ ਲੱਗੂ, ਹੈ ਨਾ, ਕਿਉਂਕਿ ਸਾਰਿਆਂ ਦੇ ਬਹੁਤ ਰਾਜ ਹੋਣਗੇ, ਇੱਦਾਂ ਨਹੀਂ ਹੁੰਦਾ ਕੋਈ ਦੁੱਧ ਧੋਤਾ ਇੱਥੇ ਕੋਈ ਨਹੀਂ ਆ। ਹੁਣ ਰਹੀ ਗੱਲ ਤੇਰੀ ਕਿ ਤੂੰ ਹੈ ਹੀ ਜਾਲੀ ਆਈ ਡੀ ਤੋਂ, ਜੇ ਤੂੰ ਸੱਚੀ ਆਈ ਡੀ 'ਤੇ ਆਏਗਾ ਤਾਂ ਫਿਰ ਜਿਹੜਾ ਤੇਰੀ ਤੇਰੇ ਉਹ ਵੀ ਨਿਕਲਣੀਆਂ, ਬਹੁਤ ਚੀਜ਼ਾਂ ਨਿਕਲਣੀਆਂ। ਕੱਲ੍ਹ ਮੈਨੂੰ ਕਿਸੇ ਨੇ ਕਿਹਾ ਸੀ ਕਿ ਇਹਨਾਂ ਦੀਆਂ ਇਹਦੀਆਂ 2 ਬੇਟੀਆਂ ਵੀ ਆ, ਭੈਣ ਜੀ ਉਹਦੇ ਬਾਰੇ ਬੋਲੋ, ਮੈਂ ਕਿਹਾ ਨਹੀਂ, ਬੇਟੀਆਂ ਦਾ ਕੋਈ ਕਸੂਰ ਨਹੀਂ, ਔਰਤੇ ਨੇ ਛੱਡ ਦਿੱਤੀ ਹੋਈ ਉਹਦਾ ਕੋਈ ਕਸੂਰ ਨਹੀਂ, ਬੇਟੀਆਂ ਦਾ ਕੋਈ ਕਸੂਰ ਨਹੀਂ, ਹੈ ਨਾ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਮੈਂ ਸਮਝਦੀ ਹਾਂ ਕਿ ਮੇਰੀਆਂ ਹੀ ਧੀਆਂ, ਮੈਂ ਕਿਸੇ ਦੀ ਧੀ ਬਾਰੇ ਨਹੀਂ ਬੋਲ ਸਕਦੀ, ਪਰ ਆਓ ਸਾਰੇ ਰਲ ਕੇ ਆਪਾਂ ਇਸ ਬੰਦੇ ਨੂੰ ਸਬਕ ਸਿਖਾਈਏ। ਜਿਹੜੇ ਭੈਣ ਭਰਾ ਵੀ ਇਹਦੇ ਨਾਲ ਜੁੜੇ ਹੋਏ ਆ, ਫਰੈਂਡ ਹੈਗੇ ਆ ਜਾਂ ਮਤਲਬ ਕੁਛ ਨਾ ਕੁਛ ਇਹਦੇ 'ਤੇ ਕਮੈਂਟ ਕਰਦੇ ਆ ਅਤੇ ਜਾਂ ਲਾਈਕ ਕਰਦੇ ਆ ਇੱਦਾਂ ਦੀਆਂ ਪੋਸਟਾਂ ਨੂੰ, ਕੁੜੀਆਂ ਬਾਰੇ ਵੀ ਕੋਈ ਗੱਲ ਨਿਕਲਦੀ ਉਹਦਾ ਫਟਫਟ ਲਾਈਕ ਕਰਦੇ, ਹਾਂ ਹਾਂ ਬਾਈ ਜੀ ਲਿਆਓ ਕੱਢੋ ਸੱਪ, ਸਭ ਤੋਂ ਪਹਿਲਾਂ ਤੁਸੀਂ ਬਸ ਇੱਕੋ ਹੀ ਸਵਾਲ ਕਰੋ, ਬਾਈ ਆਪਦਾ ਚਿਹਰਾ ਦਿਖਾ ਦਿਓ, ਅਸੀਂ ਤੇਰੀ ਪੋਸਟ ਨੂੰ ਵੀ ਲਾਈਕ ਕਰਾਂਗੇ। ਹੁਣ ਜਿਹੜੇ ਲੋਕ ਇਹਦੇ ਬਾਰੇ ਬੋਲੇ ਆ, ਪਿਆਰੇ ਦੋਸਤੋ ਇਹ ਗੱਲ ਧਿਆਨ ਨਾਲ ਸੁਣੋ, ਜਿਹੜੇ ਲੋਕ ਇਹ ਗਿੱਲ ਹਰਪ੍ਰੀਤ ਦੇ ਆਈ ਡੀ 'ਤੇ ਤੁਸੀਂ ਜਾਓ, ਜਿਹੜੇ ਲੋਕ ਇਹਦੇ ਬਾਰੇ 2-2 ਮਿੰਟ ਦੀ ਕਲਿੱਪਸ ਪਾਉਂਦੇ ਪਏ ਆ ਨਾ, ਤੁਸੀਂ ਉਹਨਾਂ ਨੂੰ ਪੁੱਛੋ ਬਾਈ ਤੁਸੀਂ ਇਹਨੂੰ ਕਦੇ ਮਿਲੇ ਆ, ਉਹ ਕੋਈ ਨਹੀਂ ਮਿਲਿਆ, ਤੁਸੀਂ ਉਹਨੂੰ ਪੁੱਛੋ ਕਦੇ ਤੁਸੀਂ ਇਹਨੂੰ ਵੇਖਿਆ, ਉਹ ਕਿਸੇ ਨੇ ਨਹੀਂ ਵੇਖਿਆ, ਤੁਸੀਂ ਪੁੱਛੋ ਇਹ ਬਾਈ ਇਹਦਾ ਸਹੀ ਨਾਂ ਕੀ ਆ, ਕਿਸੇ ਨੂੰ ਨਹੀਂ ਪਤਾ। ਹੁਣ ਤੁਸੀਂ ਇਹ ਦੇਖੋ ਬਈ ਇਹ ਬੰਦਾ ਬੰਦੇ ਨੂੰ ਆਪਾਂ ਕਿੱਦਾਂ ਜਿੱਦਾਂ ਇਹ ਇੱਦਾਂ ਗਲਤ ਹਰਕਤਾਂ ਕਰਦਾ, ਅਤੇ ਜਾਲੀ ਆਈ ਡੀ ਆ, ਸਾਰੇ ਜਾਣੇ ਇਹਦਾ ਬਾਈਕਾਟ ਕਰੋ। ਔਰ ਗਿੱਲ ਹਰਪ੍ਰੀਤ ਆ ਜਾ, ਮੈਂ ਵਿਹਲੀ ਹਾਂ, ਅੱਜ ਸੰਡੇ ਆ, ਮੈਂ ਕੋਈ ਕੰਮ ਨਹੀਂ, ਭਾਵੇਂ ਮੈਨੂੰ ਕੰਮ ਬਹੁਤ ਸੀ, ਕਿਤੇ ਜਾਣਾ ਸੀਗਾ ਅੱਜ, ਅਸੀਂ ਖਾਸ ਕਰਕੇ ਸੋਸ਼ਲ ਵਰਕ ਹੀ ਸੀਗਾ ਸਾਡਾ, ਅਸੀਂ ਟੀਮ ਜਾ ਰਹੀ ਸੀ ਸਾਡੀ, ਅਤੇ ਪਰ ਮੈਂ ਅੱਜ ਇਹ ਜਿਹੜਾ ਹੈਗਾ ਕੈਂਸਲ ਕਰਤਾ, ਮੈਂ ਆਪਣੀ ਟੀਮ ਨੂੰ ਭੇਜ ਦਿੱਤਾ ਹੈਗਾ, ਅਤੇ ਤੂੰ ਆ ਜਿੱਥੇ ਮਰਜ਼ੀ ਆ ਜਾ, ਆਪਦੀ ਆਈ ਡੀ ਦਿਖਾ ਦੇ ਪਹਿਲਾਂ, ਫਿਰ ਤੂੰ ਮੇਰੇ ਬਾਰੇ ਬੋਲਣ ਦਾ ਹੱਕ ਵੀ ਰੱਖਦਾ, ਔਰ ਤੈਨੂੰ ਚੈਲੇਂਜ ਕਰਦੀ ਆ ਜੇ ਪਿਓ ਦਾ ਤਾਂ ਸਾਹਮਣੇ ਆ ਜਾ। ਸੋ ਪਿਆਰੇ ਦੋਸਤੋ, ਤੁਹਾਡੇ ਸਾਥ ਦੀ ਵੀ ਲੋੜ ਰਹੂਗੀ, ਇਹੋ ਜਿਹੇ ਬੰਦਿਆਂ ਨੂੰ ਸਵਾਲ ਕਰਿਆ ਕਰੋ ਜਿਹੜੇ ਜਾਲੀ ਆਈਡੀਆਂ ਹੈਗੀਆਂ, ਅਤੇ ਸੋਰੀ ਗਿੱਲ ਹਰਪ੍ਰੀਤ ਨਹੀਂ, ਸਿੰਘ ਹਰਪ੍ਰੀਤ, ਹਾਂ ਸੋਰੀ, ਥੈਂਕ ਯੂ ਮੈਨੂੰ ਦੱਸਣ ਲਈ ਵੀਰ, ਸਿੰਘ ਹਰਪ੍ਰੀਤ ਦੀ ਆਈ ਡੀ ਹੈ ਇਹ, ਸਿੰਘ ਹਰਪ੍ਰੀਤ, ਅਤੇ ਮੈਂ ਚੈਲੇਂਜ ਕਰਦੀ ਹਾਂ ਜਿੱਥੇ ਮਰਜ਼ੀ ਆ ਜਾ, ਆਈ ਡੀ ਪਹਿਲਾਂ ਪਰ ਦਿਖਾ ਦੇ ਲਾਈਵ ਹੋ ਕੇ, ਮੈਂ ਲਾਈਵ ਹੋਈ ਹਾਂ ਨਾ ਭਈ, ਚੈਲੇਂਜ ਕਰਦੀ ਤੈਨੂੰ, ਤੂੰ ਵੀ ਲਾਈਵ ਹੋ ਕੇ ਆਪਣੀ ਆਈ ਡੀ ਦਿਖਾ ਦੇ ਵੀ ਆਹ ਹੈ ਮੈਂ, ਮੈਨੂੰ ਆਈ ਡੀ ਦਿਖਾਉਣ ਦੀ ਤਾਂ ਜ਼ਰੂਰਤ ਨਹੀਂ ਕਿਉਂਕਿ ਮੈਂ ਬੇਅੰਤ ਕੌਰ ਸੀ, ਬੇਅੰਤ ਕੌਰ ਹਾਂ ਅਤੇ ਬੇਅੰਤ ਕੌਰ ਹੀ ਰਹਾਂਗੀ, ਮੈਨੂੰ ਜਾਲੀ ਆਈ ਡੀ ਬਣਾਉਣ ਦੀ ਕੋਈ ਲੋੜ ਨਹੀਂ। ਜੇ ਮੇਰੇ ਅਖਬਾਰਾਂ 'ਚ ਲੇਖ ਛਪਦੇ ਉੱਥੇ ਵੀ ਬੇਅੰਤ ਕੌਰ ਗਿੱਲ ਹੀ ਛਪਦਾ, ਜੇ ਮੈਂ ਕੋਈ ਜੋਬ ਕਰਦੀ ਹਾਂ ਮੇਰਾ ਉੱਥੇ ਵੀ ਬੇਅੰਤ ਕੌਰ ਗਿੱਲ ਹੀ ਹੈ, ਜਿੱਥੇ ਵੀ ਕਿਤੇ ਆ ਜਾ ਮੈਂ ਤੇਰਾ ਮੁਕਾਬਲਾ ਕਰਨ ਨੂੰ ਤਿਆਰ ਹਾਂ, ਡਰਦੀ ਨਹੀਂ।